वाहिगुरु जी। मूह उचरै शास्त्र खट, पिंग गिरन चढ़ जाए, अंध लखै बदरो सुनै, जो काल कृपा कराए। सतनाम श्री वाहिगुरु साहिब जी। दोहरा नौमे कही उदारता, जाते रिदा उदार, तन निंदै बिन दान, जो सात सलोक उचार। वाहिगुरु जी का खालसा, वाहिगुरु जी की फतेह। परम सन्मान योग गुरु खालसा सत्संग जीओ। संत महात्मा जन, गुणी ज्ञानी पुरश उस्ताद जन, और सारे रब के प्यारियां, सतगुर पातशाह आप साढ़े कृपा करन, सानू सब नालों महाराज अपने नाम रस नाल जोड़न। आप समूह सम रब के प्यारे लिता प्रति जो 5-10 मिनट एक ग्रंथ है सार उतावली, यदि विचार संखेप जी सूखम विचार जिमें परमात्मा जी कराते हैं उमें आप श्रवण करते हो। जो बुलाव है क्यों बोलना स्वामी। सुमत बुद्धि जिमें रब सबनों देने वाला है, आप अपनी बुद्ध है चेती, वो अपनी बुद्ध भी परमात्मा ने जिन्नी पाई है उन्नी ही वरती जानी। खालसा जी आओ, सार तावली का अज नौवां अध्याय आरंभ हो रहा है। आओ सारे रब दे प्यारे श्रवण करिए जी। दोहरा नौमे कही उदारता, जाते रिदा उदार। नौवे अध्याय विच उदारता बयान की। उदारता की होंदी है कि बंदे का कह लो दयालु हिरदा होवे, खुल दिली होवे। जिहड़ा हिरदा ही कमजोर है, खुल नहीं, विशाल दायरे वाला है, तो उहदे विच खालसा जी हिरदे विच कहिंदे दयालता पै, कहिंदे दूजे का भला पसदा। जो हिरदा ही होवे कजूस जा, कमजोर जा, सौंकड़ा जा, तो उत्थे भी कोई जाके वसदा नहीं। इस करके उदारता बयान करते हैं इस हिरदे विच, भाव इस अध्याय विच। तन निंदै बिन दान, जो सात सलोक उचार। जिहदा हिरदा है ही नहीं, दानी सुभाव है ही नहीं। दानी सुभाव हिरदे का होंदा ना, कि मन चल चल दे दो यार, छड़ खुला ना, आएगा जाई गया। जिहदे मन च इदानी सुभाव है ही नहीं, वह बंदा की करेगा, वह धन की निंदा करेगा भी नहीं दान इस तरह सम करो, को यह करो, कंजूस है ना। कुदरती सूखम बिरतियाँ होंदिया, कंजूस बिरती का कह लो बंदे का हिरदा सूखम जहा होंदा, कह लो कंजूस जहा, बिल्कुल संकुड़ा जहा होंदा। तो दानी सुभाव वाले का हिरदा खुला होंदा, उसे खुले हिरदे च माया खुली आती है ना, छोटे हिरदे च माया घट ही आती है, उदारता घटी है। इस तरह बंदे आ, ये तेरे कर्मा खुल दिली है, तो खुल दिली वरत, तो रब की बख्शिश प्राप्त कर। तो जड़े बंदे धन की निंदा करते बिना दान तो, दान दिते बिना, उस प्रथाए सत श्लोक उचारण करते हैं। कोटक छंद सिरता ना अचै अपने जल को। सरिता, सरिता कहते नदी, कोई भी नदी अपने पानी नूं पींदी तां नहीं, नदी तो नहीं पीते ना, पानी तो लोग पीते, पशु पक्षी पीते ना, इस करके नदी कदी अपने पानी नहीं पीती। ना कदाब पखे ब्रिख स्वै फल को। कदी भी खालसा कदांच कहते कदी भी कदापी कदी भी पखे खाते हैं ब्रिख दरखत, दरखत स्वै अपने फल न कदी नहीं खाते, अपने लगे हुए फल नूं दखता नहीं खांदे भाई। सस को ना बरी कभी पखै। ते खालसा अबर कहंदे बदल, बदल जड़े खालसा जी ओ ससी कहंदे खेती नूं पालन वाले हन, मीह पैंदा है सारे पासे हरियाली छा जांदी ना, ते कदी भी कह लो बदल खेती नूं फसलां नूं खांदे नहीं। तन त्यों पर हे ता बड़े रख है। इस करके वड्डे दयालु पुरख उदार हिरदे वाले धन दूजिया रखते हैं, दूजिया का भला करने लिए, दूजिया कोई देन लई लै, तुसी भाव लै जाओ, कुछ खाओ पियो हंडाओ, तो इस तरह उह रब दे प्यारे करते हैं। दोहरा तन के भागी चार हैं, धर्म चोर निरप आग। ऐ मना धन के चार हिस्सेदार हैं, पहला है धर्म, दूजा चोर, तीजा निरप राजा, चौथा अग। हुण इन्हां चारां दा की भाव है,
ਇਹਦਾ ਅਗਲੀ ਅਰਥ ਪੰਕਤੀ 'ਚ ਅਰਥ ਖੁੱਲ ਜਾਵੇਗਾ। ਕੋਪੈ ਤਾਪੈ ਪ੍ਰਾਤ ਤ੍ਰੈ ਕਰੈ ਸੈ ਕਰੈ ਜੋ ਜੇਸ਼ਟੈ ਤਿਆਗ। ਜੇਸ਼ਟੈ ਵੱਡਾ ਭਰਾ, ਵੱਡਾ ਭਰਾ ਕੀ ਧਰਮ, ਜਿਹੜਾ ਬੰਦਾ ਆਪਣੇ ਧਨ ਨੂੰ ਧਰਮ ਦੇ ਕਾਰਜਾਂ 'ਤੇ ਲਾ ਦੇਵੇ, ਦਾਨ ਪੁੰਨ ਕਰੇ, ਦਸਵੰਧ ਦੇਵੇ ਜਾਂ ਚੰਗੇ ਕੰਮ 'ਤੇ ਲਾਵੇ। ਅਤੇ ਬਾਕੀ ਛੋਟੇ ਤਿੰਨ ਭਰਾ ਕੋਪੈ ਤਾਪੈ ਭਰਾ ਤ੍ਰੈ, ਤਿੰਨ ਭਰਾ ਤਾਂ ਗੁੱਸੇ ਹੁੰਦੇ ਹਨ ਜਿਹੜਾ ਬੰਦਾ ਵੱਡੇ ਨੂੰ ਤਿਆਗ ਦੇਵੇ, ਵੱਡਾ ਧਰਮ ਨੂੰ, ਜਿਹੜਾ ਪੈਸਾ ਆਪਣੇ ਧਰਮ ਕਾਰਜਾਂ ਦੇ ਨਾਲ ਲਾਵੇ, ਦਾਨ ਪੁੰਨ ਨਾ ਕਰੇ, ਕਿਸੇ ਦਾ ਭਲਾ ਨਾ ਕਰੇ। ਅਤੇ ਤਿੰਨ ਭਰਾ ਫਿਰ ਗੁੱਸੇ ਹੁੰਦੇ, ਛੋਟੇ ਭਰਾ ਕਿਹੜੇ ਹਨ, ਚੋਰ। ਜੇ ਤੁਸੀਂ ਧਰਮ ਦੇ ਕਾਰਜਾਂ 'ਚ ਪੈਸਾ ਨਹੀਂ ਲਾਓਗੇ ਤਾਂ ਫਿਰ ਚੋਰ ਚੋਰੀ ਕਰ ਲੈਂਦੇ, ਕੋਈ ਉੱਥੋਂ ਪੈਸਾ ਬਚਾ ਲਵੇ, ਨਹੀਂ ਜੀ ਮੈਂ ਚੋਰ ਪੂਰੀ ਸੇਫਟੀ ਰੱਖੇ, ਫਿਰ ਉਹਨੂੰ ਕੀ ਕਹਿੰਦੇ, ਨ੍ਰਿਪ ਰਾਜਾ। ਅੱਜ ਕੱਲ੍ਹ ਸਰਕਾਰਾਂ ਬਣ ਗਈਆਂ, ਟੈਕਸ ਲਾਉਂਦੀਆਂ, ਇਹ ਕੋਈ ਇੰਨਾ ਪੈਸਾ ਕਿੱਥੋਂ ਆਇਆ ਹੋਏ, ਟੈਕਸ ਲਾਉਂਦੀਆਂ। ਜੇ ਬੰਦਾ ਉੱਥੋਂ ਵੀ ਪੈਸਾ ਬਚਾ ਲਵੇ ਇਨਕਮ ਟੈਕਸ ਤੋਂ, ਚੌਥਾ ਕੀ ਉਹਨੂੰ ਅੱਗ ਲੱਗ ਜਾਂਦੀ ਹੈ, ਉਹਨੂੰ ਅੱਗ ਲੱਗ ਗਈ ਅਤੇ ਬੰਦੇ ਨੂੰ ਅੱਗ ਲੱਗ ਗਈ, ਗੱਲ ਦੇਖੋ ਹੀ ਹੈ। ਕਈ ਵਾਰੀ ਘਰ ਦੇ ਘਰ ਤਬਾਹ ਹੋ ਜਾਂਦੇ ਹਨ, ਕਈ ਵਾਰੀ ਫਿਰ ਨਹੀਂ ਤਾਂ ਬੰਦੇ ਨੇ ਮਰ ਜਾਣਾ, ਬੰਦੇ ਤੱਕ ਲੱਗ ਜਾਣੀ, ਪੈਸਾ ਉੱਥੇ ਰਹਿ ਜਾਣਾ। ਇਸ ਕਰਕੇ ਬੰਦੇ ਆ, ਇਹ ਧਨ ਐਸਾ ਹੈ, ਇਹਨੂੰ ਚੰਗੇ ਪਾਸੇ ਲਗਾਈ ਜਾ, ਤਾਂ ਹੀ ਤੇਰਾ ਭਲਾ ਹੋਵੇਗਾ। ਇਹ ਧਰਮ ਕਾਰਜਾਂ 'ਤੇ ਨਹੀਂ ਲਾਵੇਗਾ। ਅਤੇ ਤਿੰਨ ਭਰਾ ਜਿਹੜੇ ਚੋਰ, ਰਾਜਾ ਅਤੇ ਅੱਗ, ਇਹ ਉਸ ਉੱਤੇ ਗੁੱਸੇ ਹੋਣਗੇ, ਭਾਵ ਦੁੱਖਦਾਈ ਹੋਣਗੇ। ਭਈਆ ਛੰਦ ਸਭ ਜਨ ਕਰਤ ਪਦਾਰਥ ਸੰਗ੍ਰਹਿ ਪੁਨ, ਸਾਰੇ ਬੰਦੇ ਪਦਾਰਥਾਂ ਨੂੰ ਸੰਗ੍ਰਹਿ ਕਹਿੰਦੇ, ਇਕੱਠੇ ਕਰਦੇ ਹਨ। ਤੈ ਰੱਖਿਆ ਕਰਤ ਉਪਾਈ, ਪੁਨ ਕਹਿੰਦੇ ਫਿਰ ਉਹਦੀ ਰਕਸ਼ਾ ਲਈ ਉਪਾਅ ਕਰਦੇ, ਪਹਿਲਾਂ ਪੈਸ ਪਦਾਰਥ ਇਕੱਠੇ ਕਰਨੇ, ਫਿਰ ਰਕਸ਼ਾ ਲਈ ਉਪਾਅ ਕਰਨੇ, ਭਾਵ ਉਹ ਵੀ ਦੁੱਖਦਾਈ ਹੈ। ਪਦਾਰਥ ਪੈਸਾ ਇਕੱਠਾ ਕਰਨਾ ਵੀ ਦੁੱਖਦਾਈ ਹੈ, ਅਤੇ ਉਹਨੂੰ ਸਾਂਭ ਕੇ ਰੱਖਣਾ ਵੀ ਦੁੱਖਦਾਈ ਹੈ। ਉੱਤਮ ਰੱਖਿਆ ਤਿਆਗ ਪਦਾਰਥ, ਉੱਤਮ ਰੱਖਿਆ ਕੀ ਕਰਨੀ, ਪਦਾਰਥਾਂ ਦਾ ਤਿਆਗ ਕਰ ਦੇਣਾ, ਜੋ ਮਿਲਿਆ ਉਹਨੂੰ ਵਰਤ ਕੇ ਅੱਗੇ ਬਾਕੀ ਵੰਡ ਦੇਣਾ। ਪਰ ਦ੍ਰਿਸ਼ਟਾਂਤ ਬਤਾਈ, ਹੁਣ ਇਹਨਾਂ ਉੱਤੇ ਦ੍ਰਿਸ਼ਟਾਂਤ ਕਹਿੰਦੇ ਮਿਸਾਲ ਦਿੰਦੇ ਹਨ, ਇੱਕ ਫੋਰ ਐਗਜ਼ਾਮਪਲ ਦੇ ਕੇ ਸਮਝਾਉਂਦੇ ਹਨ। ਜਿਉਂ ਜਲ ਸਰ ਕੋ ਸੁਕੈ ਸਰਵੈ, ਜਿਵੇਂ ਕਿਸੇ ਖਾਲਸਾ ਜੀ ਸਰ ਕਹਿੰਦੇ ਸਰੋਵਰ, ਨਦੀ, ਨਦੀ ਦਾ ਪਾਣੀ ਵਗਦਾ ਹੋਵੇ, ਜੇ ਨਦੀ ਰੁਕ ਜਾਵੇ, ਸਰੋਵਰ ਦਾ ਜਲ ਤੁਸੀਂ ਰੋਕ ਲਓ ਕਿਸ ਥਾਂ 'ਤੇ, ਪਾਣੀ ਕੋਈ ਤੋਰੋ ਹੀ ਨਾ, ਬੰਨ ਪਾ ਕੇ ਰੋਕ ਲਓ, ਅਤੇ ਅੰਦਰ ਹੀ ਸੁੱਕ ਜਾਏਗਾ, ਜਾਂ ਫਿਰ ਸੁੱਕ ਜਾਵੇਗਾ, ਜਾਂ ਫਿਰ ਕੀ ਹੋਵੇਗਾ, ਵਾਕ੍ਰਿਮ ਹਵੈ ਵਾ ਸਵਾਦ ਬਿਲਾਈ, ਜਾਂ ਕੀੜੇ ਪੈ ਜਾਣਗੇ ਜਾਂ ਸਵਾਦ ਵਿਗੜ ਜਾਵੇਗਾ। ਠੀਕ ਹੈ ਨਾ, ਜਿਹੜਾ ਖੜਾ ਪਾਣੀ ਉਹ ਮੁਸ਼ਕ ਮਾਰਦਾ ਹੈ। ਨਾ ਕ੍ਰਿਮ ਸੁੱਕੈ ਨਾ ਜਲ ਪ੍ਰਭਾਵਕ, ਜਿਹੜਾ ਜਲ ਵਗਦਾ ਹੈ ਜੀ, ਨਾ ਉਹ ਕੀੜੇ ਪੈਂਦੇ ਹਨ, ਤੇ ਨਾ ਕੋਈ ਸੁੱਕਦਾ ਹੈ, ਨਾ ਕੋਈ ਹੋਰ ਉਹਦਾ ਸਵਾਦ ਵਿਗੜਦਾ ਹੈ। ਪੱਗ ਸਵਾਦ ਤਿਉਂ ਅਰਥ ਸੁਭਾਈ, ਤੇ ਇਸ ਤਰ੍ਹਾਂ ਉਹਦਾ ਸੁਭਾਅ ਬਣ ਗਿਆ ਉਸ ਪਾਣੀ ਦਾ, ਉਹ ਸਭਨਾਂ ਦਾ ਭਲਾ ਕਰਦਾ ਹੈ, ਉਹਦਾ ਸੁਭਾਅ ਹੈ ਕਿ ਸਭ ਨੂੰ ਸੁੱਕ ਦੇਣਾ, ਵਗਦੇ ਰਹਿਣਾ, ਅਤੇ ਉਹਦਾ ਸਵਾਦ ਵੀ ਭਲਾ ਰਹਿੰਦਾ ਹੈ, ਅਤੇ ਕੀੜੇ ਵੀ ਨਹੀਂ ਪੈਂਦੇ। ਦੋਹਰਾ ਧਨ ਸੰਗ੍ਰਹਿ ਤੇ ਦਾਨ ਧਨ ਸੌ ਗੁਣ ਅਧਿਕ ਪਛਾਣ, ਇਹ ਬੰਦਿਆ ਧਨ ਇਕੱਠਾ ਕਰਨ ਤੋਂ ਫਾਇਦਾ ਹੈ ਕਿ ਧਨ ਦਾ ਦਾਨ ਕਰਦੇ ਸੌ ਗੁਣਾ ਇਹਦਾ ਵਾਧਾ ਤਾਂ ਹੀ ਹੁੰਦਾ ਹੈ। ਬਿਨਾਂ ਦਾਨ ਜੋ ਦਰਬ ਹੈ ਸੋ ਬਣ ਸੁਮਨ ਸਮਾਨ, ਬਨ ਸੁਮਨ ਬਿਨਾਂ ਦਾਨ ਕੀਤਿਆਂ ਜਿਹੜਾ ਪੈਸਾ ਹੈ ਉਹ ਜੰਗਲ ਵਿੱਚ ਫੁੱਲਾਂ ਦੇ ਸਮਾਨ ਹੈ, ਜਿਵੇਂ ਜੰਗਲ ਫੁੱਲ ਹੁੰਦੇ ਉਹਦੀ ਕਦਰ ਨਹੀਂ ਪੈਂਦੀ ਨਾ, ਦਾਨ ਕੀਤਾ ਜਿਹੜਾ ਧਨ ਉਹ ਤਾਂ ਕਦਰ ਪੈ ਜਾਂਦੀ ਹੈ। ਜਿਹੜਾ ਧਨ ਬੜਾ ਹੋਵੇ ਅਤੇ ਦਾਨ ਕਰੇ ਨਾ ਬੰਦਾ, ਉਹਦੀ ਕਦਰ ਨਹੀਂ ਪੈਂਦੀ, ਉਹ ਐਵੇਂ ਉੱਥੇ ਰੁੜ ਜਾਂਦਾ, ਐਵੇਂ ਤਬਾਹ ਹੋ ਜਾਂਦਾ, ਪਿਆ ਪਿਆ ਬੈਂਕਾਂ ਵਿੱਚ, ਤਜੋਰੀਆਂ ਵਿੱਚ ਉਹ ਖਰਾਬ ਹੋ ਜਾਂਦਾ। ਅਤੇ ਇਸ ਕਰਕੇ ਬੰਦੇ ਆ, ਇਹ ਧਨ ਇਹਨੂੰ ਚੰਗੇ ਕੰਮਾਂ 'ਤੇ ਲਾਈ, ਜਾਂ ਫਿਰ ਦਸਵੰਧ 'ਤੇ ਲਾ ਕੇ, ਗੁਰੂ ਕਾਰਜਾਂ 'ਤੇ ਲਾ ਕੇ ਦੂਜੇ ਦਾ ਭਲਾ ਕਰ। ਇਹ ਤਾਂ ਮਾਇਆ ਆਦਾਨ ਪ੍ਰਦਾਨ ਹੈ, ਇਕੋਨਮੀ ਚਲਦੀ ਰਹੇ ਤਾਂ ਭਲਾ ਹੈ, ਅਤੇ ਹਮੇਸ਼ਾ ਬੰਦਾ ਸਾਂਭ ਕੇ ਬਹਿ ਜਾਵੇ, ਧਿਆਨ ਇੱਥੇ ਹੀ ਰਹਿੰਦਾ ਹੈ, ਨਾ ਰੱਬ ਦੇ ਨਾਮ ਸਿਮਰ 'ਚ ਮਨ ਨਹੀਂ ਜੁੜਦਾ। ਪਾਤਸ਼ਾਹ ਕਿਰਪਾ ਕਰਨ, ਸਾਨੂੰ ਇਹ ਸਮਤ ਪ੍ਰਦਾਨ ਕਰਨ, ਥੋੜ੍ਹਾ ਥੋੜ੍ਹਾ ਗਿਆਨ ਪਾਤਸ਼ਾਹ ਸਾਨੂੰ ਸਭ ਨੂੰ ਦੇਈ ਜਾਣ ਜੀ। ਇਤਨੀਆਂ ਹੀ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਅੱਖਰ ਵਾਧ ਘਾਟ ਭੁੱਲ ਚੁੱਕ ਦੇਖੀ ਮਾਂ, ਫਤਿਹ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।